यस बेटे, अज आपां एकांगी काव रचनावां वार्तक कहानी दे सारे ही क्वेश्चंस रिवाइज करते हैं। पर रिवाइज करने तो पहला पेपर दा पैटर्न समझ लो। पेपर दा पैटर्न की है, तो दे थ्री पार्ट्स ने, राइटिंग स्किल तो दे ऑब्जेक्टिव पेपर च नहीं है, ठीक है। फर्स्ट पार्ट की होएगा रीडिंग स्किल, ठीक है। रीडिंग स्किल दे विच देखो नंबरिंग 40 दे 40 क्वेश्चन दिते होने हैं। पहला पार्ट दिता होएगा कि पढ़न क्वेश्चन, इन्नू तुसी ध्यान च नहीं रखना। ये के सीक्वेंस क्वेश्चन दिते होने कि एक पैरा है, अनडिठे पैरे नू पढ़ के सही विकल्प वाला उत्तर चुनो। सही विकल्प चुनना है। विकल्प मीन्स एमसीक्यू। किवें लिखना है? लिखना तो है ही नहीं तुसी आंसर शीट ते, तुसा डार्कन करना है। पहला क्वेश्चन है उन्हें डार्कन करना, ठीक है ना। फिर दूसरा है इस तरह 40 क्वेश्चंस बनने ने, मींस पहले 15 क्वेश्चन किदे ने रीडिंग स्किल दे। हुन इत्थे 5 क्वेश्चंस तो बाद सेकंड पैरा मींस एड़ा भाग उत्थे भी लिखा होएगा, अनडिठे पैरे नु पढ़ के प्रश्ना दे उत्तर दियो। पर उदा नंबर की होएगा? क्वेश्चन नंबर 6 क्वेश्चन, ठीक है। 6 7 8 9 10 10 तक केड़े केड़े पैरे ने? अनडिठे वार्तक पैरे। हुन अगो फिर थर्ड क्वेश्चन है ईड़ी भाग जा थर्ड क्वेश्चन, अनडिठी काफ टुकड़ी नु पढ़ के प्रश्ना दे उत्तर दे। तुहानू सेम पैटर्न भेजा होया बेटे जो सीबीएसई वालों आया। हाँ बस उहदी च इन्ना फर्क है कि 6-6 क्वेश्चन दिते ने, हरेक क्वेश्चन दे विच इक क्वेश्चन एक्सट्रा है, पर PT2 च तुहानू चॉइस नहीं है, ठीक है। तुसी सारे ही क्वेश्चन 40 दे 40 अटैम्प्ट करने हैं, ईच क्वेश्चन फॉर 1 मार्क्स पंजाबी सब्जेक्ट, ठीक है। इहदे विच इह वी नहीं है कि 50 क्वेश्चन है उहदे चो 40 करने हैं जां 40 मार्क्स दा पेपर है 50 क्वेश्चन करने हैं, नहीं। हरेक क्वेश्चन नूं इक्वल वेटेज है, वह भी वेटेज किन्नी है? 1 मार्क, ठीक है। इस करके सारे प्रश्न करने जरूरी हैं। 15 मार्क्स किदे हो गए? रीडिंग दे, ठीक है, रीडिंग दे। पढ़न कौशल किन्ने नंबर का हो गया बेटे? किन्ने नंबर का हो गया? पहला क्वेश्चन 5, दूसरा क्वेश्चन 5, ठीक है, 5 नंबर। तीसरी अंडिठी काव टुकड़ी 5 नंबर दी, 15 नंबर हो गए बेटे, ठीक है। नेक्स्ट है ग्रामर। हाँ उत्थे सेकंड पार्ट दिता होया व्याकरण, पर उन्हें सीक्वेंस की देना है? सीक्वेंस की देना बटे 16 क्वेश्चन, ठीक है। 16 17 18 19 समासी शब्द, 4 क्वेश्चन समासी शब्द। 17 18 19 की दे समासी शब्द, ठीक है। अगे 20 21 22 23 बहुवार्थक शब्द, ठीक है, बहुवार्थक शब्द। देन 24 25 मुहावरे, किन्ने क्वेश्चन बन गए टोटल? 25। पीछे किन्ने रह गए? 15। वो किदे लई है? पाठ पुस्तक लिटरेचर। थर्ड पार्ट इज पाठ पुस्तक जां लिटरेचर कहांगे इहनू। टेक्सट बुक केड़े क्वेश्चन तो स्टार्ट करांगे? 26 तो। 26 27 28 29 किदा है? किदा है बेटे? कवितावां दा, ठीक है, काव रचनावां। देन 30 31 32 33 34 किस्सा है वार्तक। दो वार्तक ले करदा प्यार ते बोली। कवितावां नूं किन्नी वेटेज? फोर। वार्तक लेख नूं किन्नी वेटेज? 5। देन कहानी कुल्फी कहानी 3 मार्क्स, ठीक है। 35 36 क्वेश्चन 37 3 मार्क्स। लास्ट वन इज इकांगी 3 मार्क्स। 38 39 40 3 मार्क्स ही वेटेज है इकांगी। ये तुहाडा पेपर का पैटर्न है। किसी नु कोई डाउट? नो डाउट। टाइटल किवें चूज करना? तुसा एमसीक्यू चूज करना,
ਉਹ ਕੀ ਟਾਈਟਲ ਹੁੰਦਾ? ਟਾਈਟਲ ਪਹਿਲੇ ਤਾਂ ਫੋਕਸ ਕਰੋ ਕਿ ਦੋ ਜਾਂ ਤਿੰਨ ਸ਼ਬਦਾਂ 'ਚ ਹੀ ਹੁੰਦਾ, ਇਸ ਤੋਂ ਲੰਬਾ ਟਾਈਟਲ ਨਹੀਂ ਹੁੰਦਾ। ਜਿਵੇਂ ਲੈਸਨਸ ਦੇ ਨਾਮ ਨੇ ਘਰ ਦਾ ਪਿਆਰ, ਬੋਲੀ, ਜ਼ਫਰਨਾਮਾ, ਕੁਲਫੀ, ਸ਼ਾਰਟ ਸੰਖ। ਔਰ ਫਿਰ ਫੋਕਸ ਕਿੱਥੇ ਕਰਨਾ? ਪੈਰੇ, ਪੈਰਾ ਕਿਸ ਵਿਸ਼ੇ ਬਾਰੇ ਹੈ, ਕਿਹਦੇ ਦੁਆਲੇ ਘੁੰਮਦਾ ਪੈਰਾ, ਕਿਹੜੀ ਗੱਲ ਨੂੰ ਵਾਰ ਵਾਰ ਕੀਤਾ ਗਿਆ ਪੈਰੇ 'ਚ, ਕਿਸੇ ਗੁਰੂ ਸਾਹਿਬਾਨ ਨਾਲ ਰਿਲੇਟਿਡ ਹੈ, ਕਿਸੇ ਕੰਟਰੀ ਨਾਲ ਰਿਲੇਟਿਡ ਹੈ, ਠੀਕ ਹੈ, ਗੁਰੂ ਗੋਬਿੰਦ ਸਿੰਘ ਜੀ ਨਾਲ ਰਿਲੇਟਿਡ ਹੈ, ਮਹਾਰਾਜਾ ਰਣਜੀਤ ਸਿੰਘ ਨਾਲ ਹੈ, ਕਿਸੇ ਇਤਿਹਾਸਿਕ ਸਥਾਨ ਨਾਲ ਰਿਲੇਟਿਡ ਹੈ, ਪਰਟੀਕੁਲਰ ਕਿਸੇ ਜਗ੍ਹਾ ਨਾਲ ਰਿਲੇਟਿਡ ਹੈ, ਜਾਂ ਪੈਸੇ ਦੀ ਅਹਿਮੀਅਤ ਬਾਰੇ ਹੈ, ਪੈਸੇ ਦੇ ਲਾਲਚ ਬਾਰੇ ਹੈ, ਭ੍ਰਿਸ਼ਟਾਚਾਰ ਬਾਰੇ ਹੈ, ਮਨੁੱਖ ਅਤੇ ਵਿਗਿਆਨ ਬਾਰੇ ਹੈ। ਇਹ ਤਾਂ ਪੈਰਾ ਪੜ੍ਹ ਕੇ ਪਤਾ ਚੱਲਣਾ, ਉਹਨੂੰ ਟਾਈਟਲ ਚੁਣਨਾ ਹੁੰਦਾ ਤੁਸੀਂ, ਠੀਕ ਹੈ। ਫਿਰ ਬਾਕੀ ਕੁਸ਼ਚਨ ਦੇ ਆਨਸਰ ਸੋਚ ਸਮਝ ਕੇ ਦੇਣੇ ਆ, ਕਿਉਂਕਿ ਜਿਹੜੀਆਂ ਆਪਸ਼ਨਸ ਨੇ ਉਹ ਵੀ ਕਨਫਿਊਜ਼ ਕਰਨ ਵਾਲੀਆਂ ਹੁੰਦੀਆਂ ਨੇ, ਮਿਲਦੇ ਜੁਲਦੇ ਸ਼ਬਦ ਦਿੱਤੇ ਹੁੰਦੇ, ਤਾਂ ਹੀ ਤਾਂ ਸਮਝਦਾਰੀ ਨਾਲ ਕਰੋਗੇ, ਨਹੀਂ ਤਾਂ ਸਟੇਟ ਵੇ ਆ ਗਿਆ, ਤੁਸੀਂ ਤਾਂ ਈਜ਼ੀਲੀ ਚੂਜ਼ ਕਰ ਲਓਗੇ। ਕੁਛ ਪੜ੍ਹਨਾ ਪੈਣਾ ਪਹਿਲੇ ਚੰਗੀ ਤਰ੍ਹਾਂ ਪੈਰੇ ਨੂੰ, ਪੈਰੇ ਨੂੰ ਪੜ੍ਹਨ ਲਈ 10 ਮਿੰਟ ਰੀਡਿੰਗ ਦੇ ਮਿਲਣੇ ਆ ਤੁਹਾਨੂੰ, 3 ਪੈਰੇ ਨੇ, ਉਹਨਾਂ ਨੂੰ ਰੀਡਿੰਗ ਕਰੋ, ਉਹਨਾਂ ਦਾ ਐਕਸਪਲੇਨੇਸ਼ਨ ਸੋਚੋ ਪਹਿਲਾਂ ਹੀ ਮਾਇੰਡ ਵਿੱਚ, ਫਿਰ ਆਂਸਰ ਤੁਸੀਂ ਦੇ ਸਕਦੇ ਹੋ। ਟਾਈਮ ਹੈ ਤੁਹਾਡੇ ਪੇਪਰ ਦਾ ਬੋਰਡ ਦੇ ਅਕੋਰਡਿੰਗ 90 ਮਿੰਟਸ। 90 ਮਿੰਟਸ ਮੀਨਸ ਜਿਵੇਂ ਤੁਸੀਂ ਅੱਗੇ ਦਿੰਦੇ ਹੋ, ਅੱਗੇ 50 ਨੰਬਰ ਦਾ ਪੇਪਰ 1.5 ਘੰਟੇ 'ਚ ਦਿੰਦੇ ਹੋ, ਹੁਣ 40 ਨੰਬਰ ਦਾ ਪੇਪਰ ਵੀ 1.5 ਘੰਟਾ। 90 ਮਿੰਟਸ ਦਾ ਮੀਨਿੰਗ ਕੀ ਹੈ? 90 ਮਿੰਟਸ ਦਾ ਮੀਨਿੰਗ ਕੀ ਹੈ? 1.5 ਘੰਟੇ ਦਾ ਪੇਪਰ, ਜੋ ਬੋਰਡ ਦਾ ਪੈਟਰਨ ਨਾ ਉਹੀ ਹੈ। 1.5 ਘੰਟਾ ਸਫੀਸ਼ੀਐਂਟ ਹੈ MCQ ਕਰਨ ਲਈ, ਉਹਦੇ ਵਿੱਚੋਂ 15 ਮਿੰਟ ਤੁਸੀਂ ਰੀਡਿੰਗ ਲਈ ਰੱਖੋ, ਕਿਉਂਕਿ ਰੀਡਿੰਗ ਬਹੁਤ ਜ਼ਰੂਰੀ ਹੈ ਲੈਂਗੁਏਜਿਸ 'ਚ, ਠੀਕ। ਨਹੀਂ ਨਹੀਂ ਐਕਸਟਰਾ ਟਾਈਮ ਨਹੀਂ ਹੈ, ਕਿਉਂਕਿ ਇਹ ਤਾਂ MCQ ਤਾਂ ਹੈ, ਠੀਕ ਹੈ ਬੱਚੇ। ਹੁਣ ਆਪਾਂ ਰਿਵਾਈਜ਼ ਕਰੀਏ, ਸਭ ਤੋਂ ਪਹਿਲਾਂ ਇਕਾਂਗੀ। ਚਲੋ ਲਿਖੋ ਬੇਟੇ, ਜਿਹੜਾ ਕੁਸ਼ਚਨ ਲਿਖਣ ਵਾਲਾ ਹੋਇਆ ਲਿਖ ਲੈਣਾ, ਜਿਹੜਾ ਰਿਵਾਈਜ਼ ਕਰਨ ਵਾਲਾ ਰਿਵਾਈਜ਼ ਕਰੋ। ਇਕਾਂਗੀ ਕਿਹੜੀ ਪੁਸਤਕ ਵਿੱਚ ਹੈ ਪਹਿਲੇ ਤਾਂ ਦੱਸੋ, ਸਾਹਿਤ ਮਾਲਾ 'ਚ, ਵਨਗੀ 'ਚ, ਸਾਹਿਤਿਕ ਵਨਗੀਆਂ, ਸਾਹਿਤਿਕ ਰੰਗ। ਵਨਗੀ ਬੁੱਕ ਦੇ ਵਿੱਚ ਚੈਪਟਰ ਹੈ, ਕਹਾਣੀ ਵੀ ਵਨਗੀ ਬੁੱਕ 'ਚ ਹੈ, ਕੁਲਫੀ ਕਹਾਣੀ ਉਹ ਵੀ ਕਿਹਦੇ ਕਿਹੜੀ ਬੁੱਕ 'ਚ ਹੈ? ਵਨਗੀ ਬੁੱਕ 'ਚ। ਇਹ ਵੀ ਇੱਕ ਐਕਸਟਰਾ ਕੁਸ਼ਚਨ ਹੈ। ਹੁਣ ਆਪਾਂ ਗੱਲ ਕਰੀਏ, ਜ਼ਫਰਨਾਮਾ ਇਕਾਂਗੀ ਕਿਸਦਾ ਲਿਖਿਆ ਹੋਇਆ? ਦੇਖ ਲਓ, ਆਪਾਂ ਇੱਕ ਵੀਕ ਜੇ ਆਪਾਂ ਚੈਪਟਰ ਰਿਵਾਈਜ਼ ਕਰਨੇ, ਲਿਸਨ, ਇੱਕ ਵੀਕ ਆਪਾਂ ਚੈਪਟਰ ਰਿਵਾਈਜ਼ ਨਹੀਂ ਕੀਤੇ, ਤੁਸੀਂ ਭੁੱਲ ਗਏ। ਮੈਂ ਤੁਹਾਨੂੰ ਇੱਕ ਦਿਨ ਸਾਰਾ ਟੇਬਲ ਬਣਾ ਕੇ ਇਕਾਂਗੀ, ਕਹਾਣੀ, ਕਾਵ ਰਚਨਾਵਾਂ, ਵਾਰਤਕ ਲਈ। ਹੁਣ ਪਹਿਲਾਂ ਤੁਸੀਂ ਸਾਰੇ ਲੇਖਕ ਤੇ ਕਵੀ ਲਰਨ ਕਰ ਲਓ। ਡਾਕਟਰ ਹਰਚਰਨ ਸਿੰਘ ਦਾ ਇਕਾਂਗੀ, ਡਾਕਟਰ ਹਰਚਰਨ ਸਿੰਘ ਦਾ ਇਕਾਂਗੀ ਜ਼ਫਰਨਾਮਾ। ਡਾਕਟਰ ਹਰਚਰਨ ਸਿੰਘ ਜਿਹਦੀ ਕਿਹੜੀ ਪੁਸਤਕ ਨੂੰ ਸਾਹਿਤ ਅਕਾਦਮੀ ਦਾ ਅਵਾਰਡ ਮਿਲਿਆ? ਭੁੱਲ ਗਏ, ਕੱਲ ਅੱਜ ਤੇ ਭਲਕ, ਕੱਲ ਅੱਜ ਤੇ ਭਲਕ। ਹੁਣ ਆਪਾਂ ਗੱਲ ਕਰੀਏ, ਡਾਕਟਰ ਹਰਚਰਨ ਸਿੰਘ ਦਾ ਜਨਮ ਕਦੋਂ ਹੋਇਆ? ਹੁਣ ਇਹ ਆਪਸ਼ਨ 'ਚ ਆਉਣੇ ਹਨ, ਪਰ ਆਪਸ਼ਨ ਵੀ ਤੁਸੀਂ ਤਾਂ ਹੀ ਟਿੱਕ ਕਰ ਸਕਦੇ ਹੋ ਜੇਕਰ ਤੁਸੀਂ ਚੰਗੀ ਤਰ੍ਹਾਂ ਰਿਵਾਈਜ਼ ਕੀਤੇ ਹੋਣ, ਲੈਸਨ ਨੂੰ ਥੋਰਲੀ ਰੀਡ ਕੀਤਾ ਹੋਏਗਾ, ਤਾਂ ਤੁਸੀਂ ਬੇਟੇ ਇਕਾਂਗੀਕਾਰ ਦਾ ਨਾਮ, ਇਕਾਂਗੀਕਾਰ ਦੇ ਪਿਤਾ ਦਾ ਨਾਮ, ਇਕਾਂਗੀਕਾਰ ਦੇ ਮਾਤਾ ਦਾ ਨਾਮ, ਇਕਾਂਗੀਕਾਰ ਦਾ ਜਨਮ ਕਿੱਥੇ ਹੋਇਆ, ਕਦੋਂ ਹੋਇਆ, ਦੇਹਾਂਤ ਕਦੋਂ ਹੋਇਆ, ਕਿੱਥੇ ਹੋਇਆ, ਇਹ ਕਰਨੇ ਪੈਣੇ ਹਨ ਤੁਹਾਨੂੰ ਲੇਖਕ ਨਾਲ ਰਿਲੇਟਿਡ, ਠੀਕ ਹੈ। ਹੁਣ ਦੇਖੋ, ਜਨਮ ਕਦੋਂ ਹੋਇਆ? 1914 ਵਿੱਚ। ਕਿੱਥੇ ਹੋਇਆ? ਚੱਕ ਨੰਬਰ 576, ਸ਼ੇਖੂਪੁਰਾ ਵਿੱਚ, ਜ਼ਿਲ੍ਹਾ ਸ਼ੇਖੂਪੁਰਾ, ਪਾਕਿਸਤਾਨ। ਕਿਹਦਾ? ਡਾਕਟਰ ਹਰਚਰਨ ਸਿੰਘ ਦਾ। ਪਿਤਾ ਦਾ ਨਾਮ ਕਿਰਪਾ ਸਿੰਘ, ਸਰਦਾਰ ਕਿਰਪਾ ਸਿੰਘ। ਮਾਤਾ ਦਾ ਨਾਮ ਸ਼੍ਰੀਮਤੀ ਰੱਖੀ, ਠੀਕ ਹੈ। ਕਿਹੜੀ ਪੁਸਤਕ ਤੇ ਅਵਾਰਡ ਮਿਲਿਆ? ਕੱਲ ਅੱਜ ਤੇ ਭਲਕ। ਦੇਹਾਂਤ ਕਦੋਂ ਹੋਇਆ? 2006 ਵਿੱਚ, ਸ਼ਾਇਦ ਨਾਲ ਡੇਟ ਵੀ ਦਿੱਤੀ ਹੋਈ ਹੈ, 12 April 2006 ਨੂੰ ਦੇਹਾਂਤ ਹੋਇਆ। ਕਿਹਦਾ? ਡਾਕਟਰ ਹਰਚਰਨ ਸਿੰਘ। ਤੁਸੀਂ ਕਿਹੜੀ ਰਚਨਾ ਪੜ੍ਹੀ ਹੈ ਉਹਨਾਂ ਦੀ? ਜ਼ਫਰਨਾਮਾ ਕਿਸਨੇ ਲਿਖਿਆ ਸੀ? ਗੁਰੂ ਗੋਬਿੰਦ ਸਿੰਘ ਜੀ ਨੇ। ਕਿਸ ਨੂੰ ਲਿਖਿਆ ਔਰ ਜ਼ਫਰਨਾਮਾ ਕਿਸ ਬਾਰੇ ਸੀ? ਕਿਸ ਬਾਰੇ ਸੀ? ਉਹਦੇ ਵਿੱਚ ਕਿਸ ਨੂੰ
ਕਿਸ ਬਾਰੇ ਸੀ? ਔਰੰਗਜ਼ੇਬ ਦੀਆਂ ਕਰਤੂਤਾਂ ਦੇ ਬਾਰੇ, ਔਰੰਗਜ਼ੇਬ ਦੇ ਮਾੜੇ ਕਾਰਨਾਮਿਆਂ ਦਾ ਜਿਹਦੇ ਵਿੱਚ ਜ਼ਿਕਰ ਕੀਤਾ, ਉਸ ਨੂੰ ਲਾਂਤਾਂ ਪਾਈਆਂ ਕਿ ਜੋ ਕੁਝ ਤੂੰ ਕੀਤਾ ਹੈ ਗਲਤ ਕੀਤਾ ਹੈ। ਠੀਕ ਹੈ, ਕਲੀਅਰ ਹੈ ਬੇਟੇ? ਕਿਸੇ ਹੱਥ ਭੇਜਿਆ? ਨਿਹਾਲ ਸਿੰਘ, ਦਿਆ ਸਿੰਘ, ਅਸਤ ਖਾਨ, ਰਮਜ਼ਾਨ ਖਾਨ, ਭਾਈ ਦਿਆ ਸਿੰਘ ਜੀ ਦੇ ਹੱਥ ਜ਼ਫਰਨਾਮਾ ਭੇਜਿਆ ਸੀ। ਜ਼ਫਰਨਾਮਾ ਕੀ ਹੈ? ਇੱਕ ਖੱਤ ਹੈ। ਇਹ ਕਦੋਂ ਲਿਖਿਆ ਸੀ, ਸਮਾਂ ਦੱਸ ਸਕਦੇ ਹੋ? ਜੇ ਸਮੇਂ ਦਾ ਜ਼ਿਕਰ ਆਇਆ ਹੋਵੇ ਬੁੱਕ ਦੇ ਵਿੱਚ, ਦੇਖੋ ਕਦੋਂ ਲਿਖਿਆ ਸੀ, ਸ਼ਾਇਦ 1705। ਤੇ ਘਟਨਾ ਕਦੋਂ ਹੋਈ ਹੈ, ਇਹ ਇਕਾਂਗੀ ਦੀ ਘਟਨਾ ਕਦੋਂ ਹੋਈ ਹੈ? 1706 ਦਾ ਸਮਾਂ ਹੈ। ਜਗ੍ਹਾ ਕਿਹੜੀ ਹੈ? ਅਹਿਮਦਨਗਰ। ਅਹਿਮਦਨਗਰ ਸਥਾਨ ਹੈ ਦੱਖਣ ਵਿੱਚ। ਬਿਲਕੁਲ ਸਟਾਰਟਿੰਗ ਵਾਲਾ ਪੇਜ ਦੇਖੋ, ਦੱਖਣ ਵਿੱਚ ਅਹਿਮਦਨਗਰ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪੈਗਾਮ ਕਿਹੜਾ ਭੇਜਿਆ ਸੀ ਔਰੰਗਜ਼ੇਬ ਨੂੰ, ਕਿੱਥੇ ਮਿਲਣ ਦਾ? ਉਹ ਵੀ ਇੱਕ ਨਗਰ ਹੈ ਮਾਲਵੇ ਦਾ, ਕਾਂਗੜ ਨਗਰ। ਇਹ ਕੁਸ਼ਚਨ ਵੀ ਲਰਨ ਕਰਨਾ। ਔਰ ਕਿੱਥੋਂ ਦਾ ਬੱਚਾ ਬੱਚਾ ਔਰੰਗਜ਼ੇਬ ਦੇ ਵਿਰੁੱਧ ਖੜਾ ਹੋ ਗਿਆ ਸੀ? ਮਹਾਰਾਸ਼ਟਰ ਦਾ। ਠੀਕ ਹੈ, ਮਹਾਰਾਸ਼ਟਰ ਦਾ ਬੱਚਾ ਬੱਚਾ ਖੜੋ ਗਿਆ ਸੀ ਕਿਹਦੇ ਵਿਰੁੱਧ ਵਿੱਚ? ਔਰੰਗਜ਼ੇਬ। ਨੈਕਸਟ ਕੁਸ਼ਚਨ ਕਰੋ, ਸਭ ਤੋਂ ਪਹਿਲੇ ਪੈਰੇ ਦੇ ਅਕੋਰਡਿੰਗ ਔਰੰਗਜ਼ੇਬ ਦੀ ਦਿੱਖ ਬਾਰੇ। ਔਰੰਗਜ਼ੇਬ ਦਾ ਕੱਦ ਕੀ ਹੈ? ਮਦਰਾ ਹੈ। ਠੀਕ ਹੈ, ਛੋਟਾ ਕੱਦ ਹੈ। ਔਰੰਗਜ਼ੇਬ ਦੇ ਸੱਜੇ ਹੱਥ ਵਿੱਚ ਕੀ ਹੈ? ਸੋਟੀ। ਖੱਬਾ ਹੱਥ ਕਿੱਥੇ ਹੈ? ਖੰਜਰ ਤੇ। ਉਹਨੇ ਕਿਉਂ ਜਾ ਕਮਰਬੰਦ ਬੰਨਿਆ ਹੋਇਆ? ਖੱਦਰ ਦਾ, ਰੂਬੀਏ ਦਾ, ਸਿਲਕ ਦਾ? ਸਿਲਕ ਦਾ। ਸਿਲਕ ਦੇ ਕਮਰਬੰਦ ਵਿੱਚ ਕੀ ਟੁੰਗਿਆ ਹੋਇਆ? ਛੁਰਾ, ਤਲਵਾਰ, ਤੀਰ ਕੇ ਖੰਜਰ, ਖੰਜਰ। ਠੀਕ ਹੈ, ਸਾਰੇ ਕੁਸ਼ਚਨ ਕਰ। ਅੱਛਾ, ਨੈਕਸਟ ਕੁਸ਼ਚਨ, ਉਸਦੇ ਬਿਸਤਰੇ ਉੱਪਰ ਕਿਹੜੀ ਖੱਲ ਵਿਛੀ ਹੋਈ ਹੈ? ਸ਼ੇਰ ਦੀ, ਹਾਥੀ ਦੀ, ਚਿੱਤਰੇ ਦੀ ਕਿ ਹਿਰਨ ਦੀ? ਚਿੱਤਰੇ ਦੀ। ਇਹ ਆਪਾਂ ਕੁਸ਼ਚਨ ਸਾਰੇ ਹੀ ਕਲਾਸ 'ਚ ਡਿਸਕਸ ਕੀਤੇ ਹੋਏ ਨੇ। ਠੀਕ ਹੈ, ਧਿਆਨ ਨਾਲ ਸੁਣੋ ਕੁਸ਼ਚਨ। ਔਰੰਗਜ਼ੇਬ ਦੇ ਬਿਸਤਰਾ ਕਿੱਥੋਂ ਦੇ ਕਲੀਨ ਉੱਪਰ ਵਿਛਿਆ ਹੋਇਆ? ਕਲੀਨ ਵੀ ਵਿਛਿਆ ਨਾ, ਇੱਕ ਕਾਰਪੈਟ। ਕਿੱਥੋਂ ਦਾ ਕਲੀਨ ਹੈ? ਕਿੱਥੋਂ ਦਾ ਕਲੀਨ ਹੈ? ਬੰਗਾਲੀ, ਬਰਤਾਨਵੀ, ਇਰਾਨੀ, ਕਸ਼ਮੀਰੀ? ਇਰਾਨੀ ਕਲੀਨ, ਨੋਟ ਕਰੋ, ਇਰਾਨ ਤੋਂ ਆਇਆ ਹੋਇਆ ਕਲੀਨ ਹੈ। ਅਗਲਾ ਕੁਸ਼ਚਨ, ਔਰੰਗਜ਼ੇਬ ਦੀ ਪਗੜੀ ਕਿਹੜੀਆਂ ਤਾਰਾਂ ਨਾਲ ਜੜੀ ਹੋਈ ਹੈ, ਮੜੀ ਹੋਈ ਹੈ? ਲੋਹੇ ਦੀਆਂ, ਸੋਨੇ ਦੀਆਂ, ਚਾਂਦੀ ਦੀਆਂ, ਪਿੱਤਲ ਦੀਆਂ? ਸੋਨੇ ਦੀਆਂ ਤਾਰਾਂ ਨਾਲ ਜੜੀ ਹੋਈ ਹੈ। ਇਹ ਉਹਦੀ ਦਿੱਖ ਨਾਲ ਰਿਲੇਟਡ ਕੁਸ਼ਚਨਸ ਨੇ। ਠੀਕ ਹੈ, ਨੈਕਸਟ ਕੁਸ਼ਚਨ, ਔਰੰਗਜ਼ੇਬ ਅਨੁਸਾਰ ਕੁਦਰਤ ਵੀ ਉਸ ਨਾਲ ਕੀ ਹੋ ਗਈ ਹੈ? ਕੁਦਰਤ ਉਸ ਨਾਲ ਮਿਹਰਬਾਨ ਹੋਈ ਹੈ, ਝਗੜਾਲੂ ਹੋਈ ਹੈ, ਕਹਿਰਵਾਨ ਹੋਈ ਹੈ ਕਿ ਦਿਆਲੂ? ਕਹਿਰਵਾਨ। ਕਾਬਲ ਸ਼ਬਦ ਤੋਂ ਕੀ ਭਾਵ ਹੈ? ਅਯੋਗ, ਯੋਗ, ਤਾਕਤਵਰ, ਬਹਾਦਰ? ਯੋਗ। ਵੈਰੀ ਗੁੱਡ ਕੇਸ਼ਵ ਰਿਖੀ, ਬਹੁਤ ਸੋਹਣੇ ਆਂਸਰ ਦੇ ਰਿਹਾ ਹੈ ਨਾ, ਕੀ ਹੈ? ਯੋਗ। ਨੈਕਸਟ ਕੁਸ਼ਚਨ, ਮਹਿਰੂਮ ਸ਼ਬਦ ਦਾ ਕੀ ਅਰਥ ਹੈ? ਮਹਿਰੂਮ, ਪਿਆਰਾ, ਸਾਂਝਾ, ਵਾਂਝਾ, ਕੀਮਤੀ? ਵਾਂਝਾ। ਕਿ ਜਿਹੜਾ ਸਾਡਾ ਔਰੰਗਜ਼ੇਬ ਹੈ, ਇਹ ਭੋਲੀ ਭਾਲੀ ਜਿਹੜੀ ਸਾਡੀ ਪ੍ਰਜਾ, ਉਸੇ ਦੁੱਖਾਂ ਸੁੱਖਾਂ ਤੋਂ ਕੀ ਸੀ? ਮਹਿਰੂਮ ਸੀ। ਇਹ ਆਵਾਜ਼ ਨੂੰ ਯਾਦ ਕਰਵਾਉਂਦੀ ਹੈ। ਠੀਕ ਹੈ, ਜਹਾਨ ਪਨਾਹ ਸ਼ਬਦ ਕਿਸ ਲਈ ਵਰਤਿਆ? ਕਿਸਨੇ ਵਰਤਿਆ? ਅਸਤ ਖਾਨ ਨੇ। ਤੇ ਅਸਤ ਖਾਨ ਨੂੰ ਕਿੰਨੇ ਸੁਨੇਹਾ ਭੇਜਿਆ ਸੀ? ਇੱਕ ਨੂੰ ਬੇਟੀ ਨੇ ਭੇਜਿਆ ਜਦੋਂ ਇਹਦੀ ਤਬੀਅਤ ਖਰਾਬ ਹੋਈ ਹੈ, ਇੱਕ ਨੂੰ ਭੇਜਿਆ ਬੇਗਮ ਉਦੈਪੁਰੀ ਨੇ। ਅਸਤ ਖਾਨ ਨੂੰ ਕਿੰਨੇ ਭੇਜਿਆ? ਅਸਤ ਖਾਨ ਆਪ ਹੀ ਵਾਰਤਾਲਾਪ ਚ ਕਹਿੰਦਾ ਕਿ ਮੈਨੂੰ ਪੈਗਾਮ ਮਿਲਿਆ ਸੀ। ਕਿਸ ਦਾ? ਬੇਟੀ ਜ਼ਿੰਨਤ ਉਨ ਨਿਸਾ ਦਾ, ਨੋਟ ਕਰੋ। ਬੇਗਮ ਉਦੈਪੁਰੀ ਨੇ ਸ਼ਾਹੀ ਹਕੀਮ ਨੂੰ ਬੁਲਾਇਆ ਸੀ। ਨੋਟ ਕਰੋ ਦੋਨੋਂ ਕੁਸ਼ਚਨ, ਬੇਗਮ ਉਦੈਪੁਰੀ ਨੇ ਸ਼ਾਹੀ ਹਕੀਮ ਨੂੰ ਸੁਨੇਹਾ ਭੇਜਿਆ। ਜਿਵੇਂ ਹੀ ਉਸ ਦੀਆਂ ਚੀਕਾਂ ਸੁਣੀਆਂ ਨੇ ਕਮਰੇ ਵਿੱਚੋਂ ਔਰੰਗਜ਼ੇਬ ਦੀਆਂ, ਤੇ ਕੌਣ ਗਈ ਹੈ? ਬੇਟੀ ਜ਼ਿੰਨਤ ਉਨ ਨਿਸਾ। ਅੱਛਾ, ਬੇਟੀ ਜ਼ਿੰਨਤ ਉਨ ਨਿਸਾ ਨੂੰ ਕਿੰਨੇ ਜਗਾਇਆ? ਅਹਿਲਕਾਰਾਂ ਨੇ, ਬੇਗਮ ਉਦੈਪੁਰੀ ਨੇ, ਉਸਦੇ ਭਰਾ ਕਾਮ ਬਖਸ਼ ਨੇ। ਕਿਸਨੇ ਜਗਾਇਆ ਉਹਨੂੰ? ਔਰੰਗਜ਼ੇਬ ਦੇ ਕਮਰੇ ਚੋਂ ਚੀਕਾਂ ਸੁਣ ਕੇ ਕਿਸ? ਬੇਗਮ ਉਦੈਪੁਰੀ ਨੇ। ਠੀਕ ਹੈ, ਤੇ ਮਸਜਿਦ ਤੱਕ ਕੌਣ ਲੈ ਕੇ ਗਿਆ ਔਰੰਗਜ਼ੇਬ ਨੂੰ? ਮਸਜਿਦ ਤੱਕ ਨਮਾਜ਼ ਪੜ੍ਹਨ ਲਈ ਕੌਣ ਲੈ ਕੇ ਗਿਆ? ਜ਼ਿੰਨਤ ਉਨ ਨਿਸਾ।
ਫਿਰ ਉਹਦੀ ਐਬਸੈਂਸ 'ਚ ਕੌਣ ਆਏ ਨੇ? ਬੇਗਮ ਉਦੈਪੁਰੀ ਕੋਲ, ਸ਼ਾਹੀ ਹਕੀਮ ਤੇ ਅਸਤ ਖਾਨ। ਇਹ ਸਾਰੇ ਕੁਸ਼ਚਨ ਰਿਵਾਈਜ਼ ਕਰਨ ਵਾਲੇ ਹਨ। ਇੱਕ ਵਾਰੀ ਚੈਪਟਰ ਹੈ ਜਿਹੜਾ ਇਕਾਂਗੀ ਹੈ, ਥੋਰਲੀ ਰੀਡ ਕਰਨਾ ਪੈਣਾ ਤੁਹਾਨੂੰ। ਅੱਗੇ ਦੇਖੋ, ਮੁਗਲਾਂ ਨੂੰ ਦੱਖਣ ਵਿੱਚੋਂ ਕੱਢਣ ਲਈ ਕਿੱਥੋਂ ਦਾ ਬੱਚਾ ਬੱਚਾ ਉੱਠ ਖੜਾ ਹੋਇਆ? ਮਹਾਰਾਸ਼ਟਰ ਦਾ। ਔਰੰਗਜ਼ੇਬ ਨੂੰ ਨਾਰੇ ਕਿਸ ਤਰ੍ਹਾਂ ਦੇ ਜਾਪਦੇ ਸਨ? ਜਿਹੜੇ ਨਾਰੇ ਵੱਜਦੇ ਆਵਾਜ਼ ਸੁਣਾਈ ਦਿੰਦੀ ਹੈ, ਕਿਸ ਤਰ੍ਹਾਂ ਦੇ ਜਾਪਦੇ ਸਨ? ਰੋਲਾ ਰੱਪਾ ਵਾਲੇ, ਚੰਗੇ ਮਾੜੇ ਕੇ ਖੌਫਨਾਕ, ਖੌਫਨਾਕ ਆਵਾਜ਼ਾਂ ਤੋਂ ਪਰੇਸ਼ਾਨ ਹੋ ਕੇ ਕਿਸ ਨੂੰ ਬੰਦ ਕਰਨ ਲਈ ਕਹਿੰਦਾ ਕਿ ਇਹ ਚੀਜ਼ ਬੰਦ ਕੀਤੀ ਜਾਵੇ ਫੌਰਨ? ਨਾਚ ਅਤੇ ਸਾਜ਼, ਰਾਗ ਅਤੇ ਰੰਗ, ਜਾਂ ਨਾਚ ਸਾਜ਼ ਆਏਗਾ ਜਾਂ ਰਾਗ ਅਤੇ ਰੰਗ ਬੰਦ ਕਰਨ ਲਈ ਕਹਿੰਦਾ ਹੈ, ਹੁਕਮ ਦਿੰਦਾ ਹੈ। ਆਵਾਜ਼ ਅਨੁਸਾਰ ਕੌਣ ਔਰੰਗਜ਼ੇਬ ਦੀ ਮੌਤ ਦਾ ਇੰਤਜ਼ਾਰ ਕਰ ਰਹੇ ਨੇ? ਅਹਿਲਕਾਰ, ਸੂਬੇਦਾਰ, ਸਾਰੇ ਹੀ, ਠੀਕ ਹੈ? ਜਾਂ ਕੁਸ਼ਚਨ ਉਲਟਾ ਆਏਗਾ, ਅਹਿਲਕਾਰ, ਸੂਬੇਦਾਰ ਕਿਸਦੀ ਇੰਤਜ਼ਾਰ ਕਰ ਰਹੇ ਸੀ? ਔਰੰਗਜ਼ੇਬ ਦੀ ਮੌਤ ਦੀ। ਤੇ ਔਰੰਗਜ਼ੇਬ ਨੇ ਕਿਸਦੀ ਇੰਤਜ਼ਾਰ ਨਹੀਂ ਸੀ ਕੀਤੀ? ਆਪਣੇ ਪਿਤਾ ਸ਼ਾਹਜਹਾਂ ਦੀ ਮੌਤ ਦੀ। ਨੈਕਸਟ, ਔਰੰਗਜ਼ੇਬ ਨੇ ਕਿੰਨੇ ਸਾਲ ਪ੍ਰਜਾ ਦਾ ਚੈਨ ਖੋਇਆ? ਤੇ ਜ਼ੀਨਤ 19 ਸਾਲ, ਕਿੰਨੇ ਸਾਲ ਸੇਵਾ? ਖਿਦਮਤ ਸ਼ਬਦ ਦਾ ਕੀ ਅਰਥ ਹੈ? ਯੈਸ, ਹੁਣ ਤੁਹਾਨੂੰ ਇਹ ਵੀ ਕਲੀਅਰ ਹੋ ਗਿਆ, ਖਿਦਮਤ। ਅੱਛਾ, ਤੇ ਹਿਕਮਤ ਸ਼ਬਦ ਦਾ ਕੀ ਅਰਥ ਹੈ? ਉਹ ਕੁਲਫੀ ਕਹਾਣੀ ਵਿੱਚ ਵੀ ਆਇਆ, ਇਹ ਅੱਗੇ ਵੀ ਤੁਹਾਨੂੰ ਕਰਵਾਇਆ ਹੋਇਆ, ਔਰ ਇਕਾਂਗੀ ਚ ਵੀ ਆਇਆ ਕਿ ਸ਼ਾਹੀ ਹਕੀਮ ਹਿਕਮਤ ਦੇ ਮਾਹਿਰ ਸਨ। ਬੋਲੋ ਬੋਲੋ, ਸ਼ਾਬਾਸ਼। ਵੈਦਗੀ ਤੇ ਹਕੀਮੀ, ਵੈਦਗੀ ਤੇ ਜਾਂ ਹਕੀਮੀ ਦੇ। ਤੇ ਮੁਫੀਦ ਸ਼ਬਦ ਦਾ ਕੀ ਅਰਥ ਹੈ? ਸ਼ਾਹੀ ਹਕੀਮ ਨੇ ਵਰਤਿਆ ਵਰਡ ਮੁਫੀਦ, ਕਿ ਜਿਹੜੀ ਮੈਂ ਦਵਾਈ ਬਣਾਈ ਹੈ ਬੜੀ ਮੁਫੀਦ ਹੋ ਰਹੇਗੀ, ਨੁਕਸਾਨਦਾਇਕ, ਲਾਭਦਾਇਕ, ਲਾਭਦਾਇਕ ਜਾਂ ਫਾਇਦੇਮੰਦ, ਕੀ ਰਹੇਗੀ? ਲਾਭਦਾਇਕ ਜਾਂ ਫਾਇਦੇਮੰਦ ਰਹੇਗੀ। ਨੈਕਸਟ ਕੁਸ਼ਚਨ, ਜ਼ੀਨਤ ਆਪਣੇ ਪਿਤਾ ਦੀ ਕਿੰਨੇ ਸਾਲ ਤੋਂ ਖਿਦਮਤ ਕਰ ਰਹੀ ਸੀ? 30 ਸਾਲ। ਅਗਲਾ ਕੁਸ਼ਚਨ, ਗੁਰੂ ਗੋਬਿੰਦ ਸਿੰਘ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਨੂੰ ਕਿਸ ਨੇ ਅਨੰਦਪੁਰ ਦਾ ਕਿਲ੍ਹਾ ਛੱਡਣ ਲਈ ਮਜਬੂਰ ਕੀਤਾ? ਕਿਸ ਨੇ? ਵਜ਼ੀਰ ਖਾਂ, ਅਸਤ ਖਾਨ, ਅਹਿਮਦ ਖਾਨ, ਮੁਜ਼ਮ ਔਰ ਵਜ਼ੀਰ ਖਾਂ। ਤੇ ਕਿਸ ਨੇ ਧੋਖੇ ਨਾਲ ਹਮਲਾ ਕਰ ਦਿੱਤਾ? ਵਜ਼ੀਰ ਖਾਂ ਨੇ, ਠੀਕ ਹੈ। ਕਿਸ ਨੇ ਇਸਲਾਮ ਦੀ ਤੋਹੀਨ ਕੀਤੀ ਤੇ ਔਰੰਗਜ਼ੇਬ ਨਾਲ ਧੋਖਾ ਕੀਤਾ? ਕਿਹੜੀਆਂ ਕਸਮਾਂ ਖਾਧੀਆਂ? ਕੁਰਾਨ ਸ਼ਰੀਫ ਦੀਆਂ ਝੂਠੀਆਂ ਕਸਮਾਂ ਖਾਧੀਆਂ ਕਿਸ ਨੇ? ਨੈਕਸਟ ਕੁਸ਼ਚਨ ਹੈ, ਪੰਜਾਬ ਵਿੱਚ ਸਿੱਖ ਕਿਸੇ ਝੰਡੇ ਹੇਠ ਇਕੱਠੇ ਹੋਏ ਆ? ਗੁਰੂ ਜੀ ਦੇ। ਤੇ ਪੰਜਾਬ ਵਿੱਚ ਸਿੱਖਾਂ ਨੂੰ ਕਿਸਨੇ ਕਾਬੂ ਕਰਕੇ ਰੱਖਿਆ? ਕਿਸਨੇ ਕਾਬੂ ਕਰਕੇ ਰੱਖਿਆ? ਅਹਿਮਦ ਖਾਂ ਨੇ, ਅਸਤ ਖਾਂ ਨੇ, ਵਜ਼ੀਰ ਖਾਂ ਨੇ, ਸਹੇਲ ਖਾਂ ਨੇ, ਵਜ਼ੀਰ ਖਾਂ ਨੇ, ਠੀਕ ਹੈ। ਨੈਕਸਟ ਕੁਸ਼ਚਨ, ਜ਼ਫਰਨਾਮੇ ਨੇ ਔਰੰਗਜ਼ੇਬ ਦੇ ਕਿਸ ਜਜ਼ਬੇ ਨੂੰ ਹਲੂਣ ਕੇ ਰੱਖ ਦਿੱਤਾ? ਲੋਕ ਦੇ, ਘਮੰਡ ਦੇ, ਪਖੰਡ ਦੇ, ਇਨਸਾਨੀਅਤ ਦੇ, ਇਨਸਾਨੀਅਤ ਜਜ਼ਬੇ, ਇਨਸਾਨੀ ਜਜ਼ਬੇ ਨੂੰ ਹਲੂਣ ਕੇ ਰੱਖ ਦਿੱਤਾ? ਅਗਲਾ ਕੁਸ਼ਚਨ, ਸਿਰਫ ਮੁੱਠੀ ਭਰ ਲੋਕਾਂ ਦੀ ਡੈਸ਼ ਨੂੰ ਤੂੰ ਸਾਹਮਣੇ ਰੱਖਿਆ? ਖਾਲੀ ਥਾਂ ਭਰੋ, ਲੋੜ ਨੂੰ, ਅਮੀਰੀ ਨੂੰ, ਬਿਹਤਰੀ ਨੂੰ, ਗਰੀਬੀ ਨੂੰ? ਗਲਤ, ਬਿਹਤਰੀ ਨੂੰ। ਬਿਹਤਰੀ ਦਾ ਮੀਨਸ ਉਹਨਾਂ ਦੀ ਜਿਹੜਾ ਚੰਗਾ ਸੋਚਣਾ, ਬਿਹਤਰੀ ਮੀਨਸ ਇਹਨਾਂ ਦੀ ਤਰੱਕੀ ਨੂੰ, ਇਹਨਾਂ ਦੇ ਲਈ ਕੁਛ ਮੈਂ ਕਰਨਾ ਹੈ, ਬਿਹਤਰੀ ਲਈ ਮੀਨਸ ਹੋਰ ਚੰਗਾ ਕਰਨ ਲਈ, ਬਿਹਤਰੀ ਨੂੰ ਸਾਹਮਣੇ ਰੱਖਿਆ। ਇਹ ਸਾਰੇ ਉਰਦੂ ਫਾਰਸੀ ਦੇ ਸ਼ਬਦ ਯੂਜ ਕੀਤੇ ਹੋਏ ਨੇ। ਆਲਮਗੀਰ ਸ਼ਬਦ ਕਿਸ ਲਈ ਵਰਤਿਆ? ਔਰੰਗਜ਼ੇਬ, ਆਲਮਗੀਰ ਦਾ ਮਤਲਬ ਕੀ ਹੈ? ਦੁਨੀਆਂ ਨੂੰ ਕਾਬੂ ਕਰਨ ਵਾਲਾ, ਦੁਨੀਆਂ ਨੂੰ ਜਿੱਤਣ ਵਾਲਾ। ਔਰੰਗਜ਼ੇਬ ਕਿਹੜੀ ਸਲਤਨਤ ਦਾ ਬਾਦਸ਼ਾਹ ਹੋਇਆ? ਮੁਗਲ ਸਲਤਨਤ ਦਾ ਬਾਦਸ਼ਾਹ, ਠੀਕ ਹੈ। ਆਪਣੇ ਦਿਲ ਦੀਆਂ ਗੱਲਾਂ ਕਿਸ ਨਾਲ ਸਾਂਝੀਆਂ ਕਰਦਾ ਹੈ? ਅਸਤ ਖਾਨ ਨਾਲ। ਅਸਤ ਖਾਨ ਕੌਣ ਹੈ? ਉਸ ਦਾ ਅਹਿਲਕਾਰ, ਕਿਹੋ ਜਿਹਾ? ਭਰੋਸੇਯੋਗ, ਉਸ ਤੋਂ ਵੀ ਵੱਧ ਕੇ ਉਸ ਦਾ ਦਿਲੀ ਦੋਸਤ ਹੈ ਅਸਤ ਖਾਨ। ਅੱਛਾ, ਅਜਮਤ ਵਾਲਾ ਪੀਰ ਕੌਣ ਹੈ?
गुरु गोबिंद सिंह जी, और अजमत का मीनिंग दसो, अजमत का मीनिंग, अजमत मानता वाला, यस ओदे च ऑप्शन आएगी मानता वाला, करामाती चंग्याई वाला, लोकां ते राज करन वाला, ये मानता वाला। मानता वाला पीर कौन है? गुरु गोबिंद सिंह जी। अजमत वाले पीर नाल कौन जा रलिया सी? अस्त खान, मुअज्जम, सैद खान, सैद खान ते रमजान खान, फौजदार सैद खान ते रमजान खान। जिहड़ा मुअज्जम सी ओह गुरु गोबिंद सिंह जी दा चंगा सोचदा सी, कि ओह अजमत वाला पीर भी कहिंदा है। अस्त खान भी उन्हां नूं अजमत वाला पीर मनदा है, अजमत वाला पीर मनदा है। ठीक है, क्लियर है बेटे? नेक्स्ट क्वेश्चन, बेगम उदयपुरी कौन है? औरंगजेब दी तीसरी बेगम, इतालवी, इटैलियन, इतालवी बेगम, सब तो प्यारी, जिस नाल उसका सब तो ज्यादा प्यार है, जिससे दो बच्चे काम बख्श पुत्र है, काम बख्श पुत्र है ते जिन्नत उन्निसा बेटी है। नेक्स्ट क्वेश्चन, नेक्स्ट क्वेश्चन बेटे आप करिए कुल्फी कहानी सुजान सिंह दी, फिर आप काव्य रचनावां तां आप टू डेज पहला भी कितिया एक बार रिवाइज कर लांगे। कुल्फी कहानी सुजान सिंह दी लिखी हुई है, हुण उहदे बारे लेखक दे बारे क्वेश्चन कर लिए। सुजान सिंह दी कीहड़ी पुस्तक नूं साहित्य अकादमी दा अवार्ड मिलिया? आप दोनों ही क्वेश्चन किए सी और पेपर च टेस्ट भी आए हैं, वेरी गुड। इहदा मतलब केशव रिखी ने तो बहुत अच्छी तरह क्वेश्चन दे आंसर सारे अच्छी तरह रिवाइज किए, वो फटाफट आंसर दिंदा। शहर ते ग्रां नूं साहित्य अकादमी ये किन्नू मिलिया? सुजान सिंह नूं ते हरचरण सिंह नूं कल अज दे फलक। ठीक है, ते प्रिंसीपल तेजा सिंह दी आर सी स्वै जीवनी है, ते गुरबख सिंह प्रीतलड़ ने प्रीतलड़ी मासिक पत्र। ठीक है, सारिया दी इक इक जिहड़ा फीचर खास है। हुण आपां सुजान सिंह दे पिता दा की नाम सी? हकीम सिंह, सरदार हकीम सिंह। माता दा नाम जमुना देवी, माता दा नाम की है? जमुना देवी। किहड़े संग्रह हेठ लिखे कहानी संग्रह विचों सुजान सिंह दी रचना है? नरकां दे देवते, अंग संग, भज्जियां बाहां, तूड़ी दी पंड। नरकां दे देवते अंग संग नहीं है, नरकां दे देवते किसकी रचना है? अंग संग किसकी है? अंग संग वरियाम सिंह संधू दी, ओह आपां अगली टर्म विच करनी है। ठीक है, पर जन्म कदों होया? 1909 विच। ते डॉक्टर हरचरण सिंह दा कदों होया? हुणे हुणे आपां कीता 1914 विच। ओह देहांत कदों होया? 2006 विच। इन्हां दा देहांत कदों होया? 1999। देखो 9 ही लग्या होया, 1909 तो लैके 1999 तक दा समा है। किस्सा सुजान सिंह दा नोट करो बेटे, सुजान सिंह दी केड़ी कहानी पढ़ी है तुसी? बोलो बेटे, सुजान सिंह दी रचना केड़ी है जड़ी वनगी बुक च है? कुल्फी कहानी। कुल्फी खान दी इच्छा किसनू प्रकट हुई है? लेखक दे पुत्र काके नू। केड़े समय? हाँ, सवेर दे समय होई, दोपहर दे समय होई है, पर किस समय मन गया वह कुल्फी खान लई? शाम। लेखक ने उसनू की कहा कि खा के खंघ लगती है? मुरमुरा खा के, मुरमुरे नू खा के की लगती है? खंघ लगती है। नेक्स्ट, मंगना किन्ना कु वड्डा दुख है? खान जोगा, भुख जोगा, मौत जिन्ना, मौत जिन्ना वड्डा दुख है। मौत जिन्ना वड्डा दुख की है? मंगना। ठीक है, नेक्स्ट, काका किस वेले कुल्फी, काका किस वेले कुल्फी खाने लई मन गया? शाम दे वेले। ठीक है, नेक्स्ट, काका कहानीकार नेड़े किस नाल खेड रहा सी? रबड़ दी बत्थक नाल। बत्थक भी क्यों जी सी? रबड़ दी पार्टी हुई, साबत सोनी सुंदर के पार्टी हुई, पार्टी हुई। नेक्स्ट क्वेश्चन, महीने दे केड़े दिन झटपट ही पैसे मुक जांदे? पहले 10 दिन, पहले 15 दिन, पहले 18, पहले 8 दिन, पहले 18 दिन, पहले 15 दिन विच ही, पहले 15 दिन ही झटपट
ਚੱਟ ਮੁੱਕ ਜਾਂਦੇ। ਕੁਲਫਨੀ ਵੇਚਣ ਵਾਲੇ ਨੇ ਕੀ ਹੋਕਾ ਦਿੱਤਾ ਹੈ? ਖੋਏ ਦੀ ਕੁਲਫੀ, ਜ਼ਾਇਕੇਦਾਰ ਕੁਲਫੀ, ਮਜ਼ੇ ਮਲਾਈ ਵਾਲੀ ਕੁਲਫੀ। ਪੈਸੇ ਦੀ ਤੰਗੀ ਕਿਸ ਤੋਂ ਵੀ ਭੈੜੀ ਤੰਗੀ ਹੈ? ਮੌਤ ਤੋਂ, ਭੁੱਖ ਤੋਂ, ਹਵਾਲਾਤ ਤੋਂ, ਹਵਾਲਾਤ ਦੀ ਤੰਗੀ ਤੋਂ ਵੀ ਭੈੜੀ ਹੈ। ਮੌਤ ਲਈ ਤਾਂ ਮੰਗਣਾ ਹੈ, ਮੰਗਣਾ ਮੌਤ ਜਿੰਨਾ ਦੁੱਖ ਹੈ। ਜੋ ਬੁੱਕ ਲੈਸਨ ਦੇ ਅਕੋਰਡਿੰਗ ਹੈ ਉੱਦਾਂ ਤਾਂ ਆਪਾਂ ਇਹ ਵੀ ਕਹਿੰਦੇ ਹਾਂ, ਮੰਗਣਾ ਮੌਤ ਦੇ ਸਮਾਨ ਹੈ ਆਪਾਂ ਕਹਿੰਦੇ ਹਾਂ ਨਾ। ਤੇ ਜਿਹੜੀ ਜਿਹੜੀ ਭੁੱਖ ਦੀ ਤੰਗੀ ਹੈ, ਪੈਸੇ ਦੀ ਤੰਗੀ ਹੈ, ਉਹ ਵੀ ਮੌਤ ਦੀ ਤੰਗੀ ਹੈ। ਆਪਾਂ ਉੱਦਾਂ ਤਾਂ ਜਨਰਲ ਬਹੁਤ ਕੁਛ ਕਹਿ ਦਿੰਦੇ ਹਾਂ, ਹਵਾਲਾਤ ਦੀ ਤੰਗੀ ਜੋ ਲੈਸਨ 'ਚ ਆਇਆ। ਹਿਕਮਤ ਸ਼ਬਦ ਦਾ ਕੀ ਅਰਥ ਹੈ? ਇਹਦੇ ਵਿੱਚ ਵੀ ਆਇਆ ਵੈਦਗੀ ਜਾਂ ਹਕੀਮੀ। ਪਹਿਲੀ ਜੰਗ ਉਪਰੰਤ ਲੇਖਕ ਹੋਰਾਂ ਨੂੰ ਖਰਚਣ ਲਈ ਕਿੰਨੇ ਪੈਸੇ ਮਿਲਦੇ ਸਨ? ਆਨਾ, ਧੇਲਾ, ਠਿਆਨੀ, ਚੁਆਨੀ। ਧੇਲਾ, ਲੇਖਕ ਨੇ ਕਿਹੜੇ ਲੋਕਾਂ ਵਾਂਗ ਚੁੱਪ ਰਹਿਣ ਦਾ ਫੈਸਲਾ ਕੀਤਾ? ਬਹਾਦਰਾਂ ਵਾਂਗ, ਕਾਇਰਾਂ ਵਾਂਗ, ਸਿਆਣਿਆਂ ਵਾਂਗ, ਫਕੀਰਾਂ ਵਾਂਗ। ਕਾਇਰਾਂ ਵਾਂਗ। ਬੇਰੁਜ਼ਗਾਰੀ ਦੇ ਭਵਿੱਖ ਨੇ ਲੇਖਕ ਨੂੰ ਕੀ ਕਰ ਦਿੱਤਾ? ਡਰਾ ਦਿੱਤਾ, ਉਸਦੀਆਂ ਇੱਛਾਵਾਂ ਦਾ ਖੂਨ ਕਰ ਦਿੱਤਾ, ਉਸਨੂੰ ਸ਼ਾਂਤ ਕਰ ਦਿੱਤਾ ਜਾਂ ਕੰਬਾ ਦਿੱਤਾ? ਕੰਬਾ ਦਿੱਤਾ। ਸ਼ਾਨੀ ਕਦੇ ਕਿਸੇ ਦਾ ਕੀ ਨਹੀਂ ਸੀ ਸੁਣਦੀ, ਉਲਾਂਭਾ ਨਹੀਂ ਸੀ ਸੁਣਦੀ। ਸ਼ਾਨੀ ਕਿਹਦੇ ਕੋਲ ਉਲਾਂਭਾ ਲੈ ਕੇ ਆਈ ਹੈ? ਕਾਕੇ ਦੀ ਮਾਂ ਕੋਲ, ਲੇਖਕ ਦੀ ਪਤਨੀ ਕੋਲ। ਠੀਕ ਹੈ, ਕਾਕੇ ਨੇ ਕਿਸਨੂੰ ਧੁੱਸ ਦੇ ਕੇ ਡਿਗਾਇਆ? ਸ਼ਾਹ ਦੇ ਮੁੰਡੇ ਨੂੰ। ਸ਼ਾਹ ਦੇ ਮੁੰਡੇ ਦਾ ਨਾਮ ਬੁੱਲੀ। ਕੀ ਨਾਮ ਹੈ? ਬੁੱਲੀ। ਠੀਕ ਹੈ, ਜੋ ਕਿ ਇਲਾਕੇ ਦਾ, ਮੁਹੱਲੇ ਦਾ ਕਪਤਾਨ ਬਣਿਆ ਹੋਇਆ। ਕੀ ਬਣਿਆ? ਕਪਤਾਨ। ਉਹਨੂੰ ਕਿਹਦੇ ਵਿੱਚ ਡੇਗ ਦਿੱਤਾ? ਉਹਨੇ ਮੋਰੀ ਵਿੱਚ, ਨਾਲੀ ਵਿੱਚ। ਤਾਰੇ ਰੁਪਈਏ ਨਹੀਂ ਹੁੰਦੇ, ਆਖ ਕੇ ਲੇਖਕ ਨੇ ਕਾਕੇ ਦਾ ਮਾਨੋ ਕੀ ਢਾ ਦਿੱਤਾ? ਸਵਰਗ ਢਾ ਦਿੱਤਾ। ਇਹ ਲੈਸਨ ਦੇ ਵਿੱਚ ਵਰਡਿੰਗ ਆਈ ਹੈ, ਸਵਰਗ ਢਾ ਦਿੱਤਾ। ਉਹ ਕੀ ਮੰਨਦਾ? ਤਾਰਿਆਂ ਨੂੰ ਕੀ ਮੰਨਦਾ ਹੈ? ਰੁਪਈਏ ਮੰਨਦਾ ਹੈ। ਠੀਕ ਹੈ ਬੱਚੇ, ਇਹਦੇ ਅਕੋਰਡਿੰਗ ਤੁਸੀਂ ਕਹਾਣੀ ਚੰਗੀ ਤਰ੍ਹਾਂ ਰੀਡ ਕਰਨੀ ਹੈ। ਲਿਸਨ, ਕਹਾਣੀ ਨੂੰ ਚੰਗੀ ਤਰ੍ਹਾਂ ਰੀਡ ਕਰਨਾ, ਜ਼ਫਰਨਾਮਾ ਇਕਾਂਗੀ ਚੰਗੀ ਤਰ੍ਹਾਂ ਰੀਡ ਕਰਨਾ। ਰੀਡਿੰਗ ਕਰੋਗੇ ਤਾਂ ਵਨ ਵਰਡ ਕੁਐਸਚਨਸ ਨੂੰ ਅੰਡਰਲਾਈਨ ਕਰਦੇ ਜਾਇਓ ਤੇ ਆਪਣੀ ਪ੍ਰੈਕਟਿਸ ਨੋਟਬੁੱਕ ਤੇ ਇੱਕ ਇੱਕ ਸ਼ਬਦ ਲਿਖਦੇ ਜਾਓ, ਉਹਨੂੰ ਰਿਵਾਈਜ਼ ਕਰ ਲਓ। ਫਿਰ ਤੁਹਾਨੂੰ ਕਲੀਅਰ ਹੋ ਜਾਏਗਾ ਕਿ ਜਦੋਂ ਕੋਈ ਆਪਸ਼ਨ 'ਚ ਆਏਗਾ ਕਿ ਤੁਹਾਨੂੰ ਕਲੀਅਰ ਹੋਏਗਾ ਕਿ ਮੈਂ ਇਹ ਵਰਡ ਪੜ੍ਹੇ ਹੋਏ ਹੈ, ਮੈਂ ਕਲਾਸ 'ਚ ਸੁਣੇ ਹੋਏ ਹੈ। ਠੀਕ ਹੈ, ਹੁਣ ਆਪਾਂ ਗੱਲ ਕਰੀਏ ਕਾਵ ਰਚਨਾਵਾਂ। ਜਿਨ੍ਹਾਂ ਨੂੰ ਵੇਟੇ ਦਿੱਤੀ ਹੋਈ ਹੈ 4 marks, ਬੋਲੋ ਜਲਦੀ, ਕਾਵ ਰਚਨਾਵਾਂ ਕਿਹੜੀਆਂ ਕਿਹੜੀਆਂ? ਯੈਸ, ਸੋ ਕਿਉਂ ਮੰਦਾ ਆਖੇ ਜਿਸ ਚੰਮੇ, ਕਿਰਪਾ ਕਰਕੇ ਬਖਸ਼ ਲਿਓ। ਸੋ ਕਿਉਂ ਮੰਦਾ ਆਖੇ ਕਿਸਦੀ ਰਚਨਾ? ਗੁਰੂ ਨਾਨਕ ਦੇਵ ਜੀ ਦੀ। ਗੁਰੂ ਨਾਨਕ ਦੇਵ ਜੀ ਦੀ ਪ੍ਰਸਿੱਧ ਬਾਣੀ ਜਪਜੀ ਸਾਹਿਬ ਆਸਾ ਦੀ ਵਾਰ। ਇਹ ਕਿਹਦੇ ਚੋਂ ਲਈ ਗਈ ਹੈ? ਆਸਾ ਦੀ ਵਾਰ ਵਿੱਚੋਂ। ਠੀਕ ਹੈ, ਆਸਾ ਦੀ ਵਾਰ ਚੋਂ ਕਿਹਦੇ ਬਾਰੇ ਹੈ? ਇਸਤਰੀ ਦੀ ਮਹਾਨਤਾ ਬਾਰੇ। ਠੀਕ ਹੈ, ਇਸਤਰੀ ਨਾਲ ਸਾਰੇ ਰਿਸ਼ਤੇ ਨਾਤੇ ਨਿਭਦੇ ਨੇ ਤੇ ਇਸਤਰੀ ਤੋਂ ਬਿਨਾਂ ਕਿਸਦੀ ਹੋਂਦ ਸਵੀਕਾਰੀ ਗਈ ਹੈ? ਪਰਮਾਤਮਾ ਦੀ। ਤੇ ਪਰਮਾਤਮਾ ਦੀ ਸਿਫਤ ਸਲਾਹ ਕਰਨ ਨਾਲ ਰੱਬ ਦੀ ਦਰਗਾਹ ਵਿੱਚ ਵਡਿਆਈ ਮਿਲਦੀ ਹੈ। ਠੀਕ ਹੈ, ਗੁਰੂ ਨਾਨਕ ਦੇਵ ਜੀ ਦੀ। ਸੋ ਕਿਰਪਾ ਕਰਕੇ ਬਖਸ਼ ਲਿਓ। ਗੁਰੂ ਅਮਰਦਾਸ ਜੀ, ਕਿਹੜੀ ਪ੍ਰਸਿੱਧ ਬਾਣੀ ਹੈ? ਪ੍ਰਸਿੱਧ ਬਾਣੀ ਅਨੰਦ ਸਾਹਿਬ। ਪਰ ਇਹ ਰਚਨਾ ਕਿਹਦੇ ਚੋਂ ਲਈ ਗਈ ਹੈ? ਸਲੋਕ 12 ਤੋਂ। ਕਿੰਨੇ ਰਾਗਾਂ ਵਿੱਚ ਇਹਨਾਂ ਨੇ ਬਾਣੀ ਰਚੀ ਹੈ? ਕੁੱਲ ਕਿੰਨੇ ਰਾਗ ਨੇ? 31 ਰਾਗਾਂ ਵਿੱਚ। ਇਹ ਕਿਹੜੀ ਭਾਵਨਾ ਵਿੱਚ ਰਚਨਾ ਰਚੀ ਗਈ ਹੈ? ਅਰਦਾਸ ਦੀ ਭਾਵਨਾ ਵਿੱਚ ਅਰਜ਼ੋਈ ਕੀਤੀ ਗਈ ਹੈ। ਮਨੁੱਖ ਦੀ ਬਿਰਤੀ ਕਿਉਂ ਜਿਹੀ ਹੈ? ਪਾਪ ਕਰਨ ਵਾਲੀ। ਪਰਮਾਤਮਾ ਕੀ ਹੈ? ਬਖਸ਼ਣਹਾਰ, ਮਿਲਾਵਨਹਾਰ। ਗੁਰੂ ਕੀ ਕਿਸੇ ਤੇ ਕਿਰਪਾ ਕਰਦਾ? ਗੁਰੂ ਪ੍ਰਸੰਨ ਹੁੰਦਾ ਹੈ। ਝੂਠੇ ਦਾ ਕੀ ਅਰਥ ਹੈ? ਪ੍ਰਸੰਨ। ਠੀਕ ਹੈ, ਸਮਝ ਆ ਗਈ ਬੇਟੇ? ਖੱਤੇ ਦਾ ਕੀ ਮਤਲਬ ਹੈ? ਵਾਈ ਬੱਚੇ, ਇੰਨੀ ਵਾਰੀ ਕੁਐਸਚਨਸ ਕੀਤੇ ਆ, ਖੱਤੇ ਦਾ ਮਤਲਬ ਅਸੀਂ ਖੱਤੇ ਬਹੁਤ ਕਮਾਉਂਦੇ, ਹੁਣ ਪਤਾ ਲੱਗ ਜਾਏਗਾ। ਖੱਤੇ ਮੀਨਸ ਪਾਪ, ਅਪਰਾਧ, ਗਲਤੀਆਂ, ਗੁਨਾਹ। ਠੀਕ ਹੈ, ਕਲੀਅਰ ਹੈ ਬੇਟੇ? ਕਾਵ ਰਚਨਾਵਾਂ ਕਰ ਲਓਗੇ? ਅਗਲਾ 2 ਵਾਰਤਕ ਲੇਖ ਵੀ ਫਟਾਫਟ ਰਿਵਾਈਜ਼ ਕਰ ਲਓ। ਫਿਰ ਆਪਾਂ ਥੋੜ੍ਹੀ ਜਿਹੀ ਗ੍ਰਾਮਰ ਕਰ ਲਈ ਹੈ। ਜਿਹੜੇ ਰੀਡਿੰਗ ਸਕਿੱਲ ਆ ਤਾਂ ਤੁਸੀਂ, ਤੁਹਾਨੂੰ ਕਿਹਾ ਹੀ ਹੈ ਕਿ ਆਪਣੀ ਸਮਝ ਨਾਲ ਕਰਨਾ।
किसा बुरा भला नहीं कहना चाहिए, किसनों बुरा भला नहीं कहना चाहिए। यह सुख्य मंदाखी के आधार से स्त्री नू। यस वेरी गुड। गुरु अमरदास जी के पिता का नाम कविया देखो ना रचनहार ना रिलेटेड भी तो करना। गुरु नानक देव जी के बारे तुम सब पता है। पिता का नाम मेहता कालू, माता का नाम तृप्ता जी। जन्म होया 1469, ज्योति जो समाए 1539। जीवन काल की है 1469 तो 1539। ते गुरु अमरदास जी का की है नोट करो, गुरु अमरदास जी का 1479 तो 1574, गुरु नानक देव जी का 1469 तो 39। पिता का नाम मेहता कालू, माता नाम तृप्ता जी। जन्म होया राय भाई की तलवंडी पाकिस्तान, ठीक है। फिर आखिरी समा करतारपुर च बिताया जिथे खेती करते रहे हैं। दौलत खां दे मोदी खाने विच नौकरी की है। सुल्तानपुर बेई नदी विच प्रवेश किया, ठीक है। 3 दिन अलोप रहे। हुण आपां गुरु अमरदास जी बारे करिए, सिखां दे तीसरे गुरु। पिता का नाम तेजभान जी, माता का नाम लखो जी। दो पुत्र मोनी जी ते मोरी जी। दो बेटियां बीबी दानी जी, बीबी भानी जी। गुरगद्दी किनू दिती? गुरु अमरदास जी ने गुरु रामदास जी ने, ठीक है। तो गुरु अमरदास जी गुरगद्दी कद ने दिती? भाई लहना जी गुरु अंगद देव जी ने। कदों? 73 साल की उम्र में, 73 years, 1552। गुरगद्दी कदों मिली है? 1552 में प्राप्त हुई है। किसनू? गुरु अमरदास जी। ज्योति जोत कदों समाए है? उन्हें लिखा 1574। किथे समाए है? गोइंदवाल। केड़ा नगर वसाया इन्होंने? गोइंदवाल। समझ आ गई? एक गुरु साहब ना रिलेटेड। हुण आपां गल करिए घर दा प्यार प्रिंसीपल तेजा सिंह, ठीक है। अड़ियाला पिंड च जन्म होया, ठीक है, पाकिस्तान दे विच। केड़ी पुस्तक च है घर दा प्यार? साहित्यमाला। बोली भी किहदे च है? साहित्यमाला। पिता का नाम भाई भलाकर सिंह, माता का नाम सुरसती, ठीक है। क्लियर है बेटे? हुण आरसी की इन्हां दी? स्वै जीवनी। तुसीं सारे चैप्टर ही चंगी तरह रीड करने हन। पेपर नूं बहुत अच्छी तरह अटैम्प्ट करना है, ठीक है बच्चे। रीडिंग स्किल सोच समझ के करनी है। मेन फोकस किते ते करना? रीडिंग स्किल ते। जड़े अणडिठे पैरे आने हैं, अणडिठी काव टुकड़ी आनी है। अणडिठी काव टुकड़ी करन लग्या उहदा एक्सप्लेनेशन सोच लेना, उहदा भाव समझ लेना, फिर क्वेश्चन दे आंसर दी सही ऑप्शन सही तरीके नाल चुननी, ठीक है बेटे। ऑल द बेस्ट फॉर PT2 एग्जाम। टेक केयर ऑफ योर हेल्थ, ठीक है बच्चे। थैंक यू सो मच बेटे।